लेकिन ऐसे हालात में सबका मुकाबला जिस तरीके से शांतिपूर्वक ढंग से हमारे किसानों ने किया वो बाकमाल था, लेकिन फिर भी शांतिपूर्वक ढंग से बैठे हुए हमारे किसानों के ऊपर शैलिंग होती रही और उनको शिकार बनाते रहे। और पूरे इस घटनाक्रम को हमारा ये प्रोग्राम, मैं पहले क्लियर कर दूं, दिल्ली जाने का जो प्रोग्राम है वो एज इट इज है, वो कभी ऐसा नहीं है कि हमारा दिल्ली जाने का हमने पीछे करेंगे या किया है। लेकिन ये जरूर है कि सरकार को इसके साथ ऐसे हालात में सरकार को कैसे उसको घुटनों के बल लाना है, उसके लिए कुछ रणनीति जो हमने तय की है वो ये है कि जितने भी बॉर्डर्स अभी तक बैठे हैं जिन बॉर्डरों के ऊपर, वहां पे हम अपना संख्या बल बढ़ाएंगे, और जो दूसरे अदर बॉर्डर्स हैं उन बॉर्डरों के ऊपर भी किसानों की संख्या लाने का हम प्रयास करेंगे। आगे बात ये तय की गई है कि 6 तारीख को, जैसे ये सरकार बार बार ये कहती है कि आप शांतिपूर्वक ढंग से ट्रैक्टरों को छोड़कर चले जाइए, 6 मार्च वो जो उनका तरीका था उसके लिए 6 तारीख तय की गई है कि पूरे देश के अदर स्टेटों से हमारे संगठन वो शांतिपूर्वक ढंग से बाई ट्रेन आए, पैदल आए, बाई बस आए, बाई एयर आए, उनको देखते हैं वहां पर बैठने देती है या मतलब सभी बातें करती है, वो उस तरीके से आएंगे। और 10 तारीख को, 10 मार्च को सुबह 12 बजे से लेकर शाम के 4 बजे तक पूरे भारत के अंदर ट्रेन का चक्का जाम करने का आह्वान पूरे देश के लोगों को हम करते हैं आपके चैनलों के माध्यम से। और हमारी हमें उम्मीद है कि देखिए जिस तरीके, जिस जगह पे आज हम बैठे हैं, शुभ करण को सच्ची श्रद्धांजलि आप पूरे देश के किसानों की यही बनेगी कि उनकी आज शहादत के समय, उनके श्रद्धांजलि समारोह के समय किया गया ऐलान, उसको सफल करना आप सबकी जिम्मेदारी बनती है। क्योंकि वो आंदोलन जो दिल्ली चलता आंदोलन स्थगित कर आए थे हम, उस समय बाहर की स्टेटों के लोगों का कुछ उलंबा था कि भाई पंजाब वाले जा रहे हैं, हमारी डिमांड्स पीछे रह गई हैं। आज उसी आपकी डिमांड्स को लेकर आंदोलन फिर से शुरू है, शहादतें हो रही हैं। आप सब से हम उम्मीद करते हैं कि पूरे देश का हर वर्ग, हर किसान, मजदूर, व्यापारी इस आंदोलन का हिस्सा बनते हुए जो 10 तारीख का 12 से लेकर 4 बजे तक का रेल रोको आंदोलन है, उसमें सभी अपनी अपनी भागीदारी करें और मजबूती से उसको सफल बनाएं। इतना ही है, बाकी बात अंधेर सब करें। मेरे ख्याल लगभग हो गल। चलो देखो, अज जड़ा शहीद सुखकरण सिंह जी दे जड़ा शहीदी समागम है, उस जड़े फैसले किए आ बोल रहे दीन जी, तो उहदे विच इक तां सीगा भी 6 मार्च नूं सरकार कह रही आ भी ਰੇਲਾਂ ਤੇ ਆ ਜਾਓ, ਬੱਸਾਂ ਤੇ ਆ ਜਾਓ, ਟਰੱਕਾਂ ਤੇ ਆ ਜਾਓ, ਟਰੈਕਟਰ ਟਰਾਲੀਆਂ ਦੇ ਨਾ ਜਾਓ। ਸਾਡੇ ਬਹੁਤ ਸਾਰੇ ਸੂਬੇ ਆ ਜਿਨ੍ਹਾਂ ਕੋਲੇ ਟਰੈਕਟਰ ਟਰਾਲੀ ਹੈ ਹੀ ਨਹੀਂ, ਉਹ ਅਫੋਰਡ ਵੀ ਨਹੀਂ ਕਰ ਸਕਦੇ, ਦੂਰ ਜ਼ਿਆਦਾ ਵਾ।
ਤਾਂ ਅਸੀਂ ਉਹਨਾਂ ਨਾਲ ਫੈਸਲਾ ਕੀਤਾ ਵੀ ਤੁਸੀਂ ਭਾਈ ਜਾ ਵੜੋ ਹੁਣ। ਪਹਿਲੀ ਵਾਰ ਤਾਂ ਤੁਹਾਨੂੰ ਗ੍ਰਿਫਤਾਰ ਕਰਕੇ ਨਾ ਪਛਾਹ ਮੋੜਤਾ, ਐਤਕੀ ਜਿਹੜਾ ਮਾੜਾ ਮੋਟਾ ਚਿਹਰਾ ਡਿਕਟੇਟਰ ਸਰਕਾਰ ਦਾ ਬਚ ਗਿਆ ਉਹ ਨੰਗਾ ਹੋਜੂ, ਵੀ ਦਿੱਲੀ ਤੋਂ ਨਹੀਂ ਜਾਣ ਦਿੰਦੇ, ਜਾਂ ਫਿਰ ਜੰਤਰ ਮੰਤਰ ਦੇ ਬਈ ਧਰਨਾ ਲਵਾ ਲੈਣ, ਠੀਕ ਆ, ਫਿਰ ਸਫਲ ਹੋਜੂ ਵੀ ਵਾਕਿਆ ਇਹ ਢੰਗ ਵਧੀਆ। ਇਹਦੇ ਲਈ ਸਾਡੇ ਜਿਹੜੇ ਪੰਜਾਬ ਹਰਿਆਣੇ ਨੂੰ ਛੱਡ ਕੇ ਅਨਦਰ ਸਟੇਟ ਨੇ ਉਹ ਦਿੱਲੀ ਵੱਲ ਨੂੰ 6 ਮਾਰਚ ਨੂੰ ਵਧਣਗੇ ਆਪਣੇ ਆਪਣੇ ਢੰਗ ਨਾਲ। ਉਹਨਾਂ ਦੀਆਂ ਖੁਦ ਦੀਆਂ ਵੀਡੀਓ ਆਉਣਗੀਆਂ, ਅਸੀਂ ਕਿੱਥੋਂ ਚੱਲਣਾ ਕਿਵੇਂ ਚੱਲਣਾ ਉਹ ਅਸੀਂ ਮੀਡੀਆ ਨਾਲ ਸ਼ੇਅਰ ਕਰ ਦਿਆਂਗੇ। 10 ਮਾਰਚ ਨੂੰ ਪੂਰਾ ਦੇਸ਼ ਵਿਆਪੀ ਰੇਲ ਪਹੀਆ ਜਾਮ ਕਰਨਾ ਸੀ 12 ਤੋਂ 4 ਘੰਟੇ, ਹਜੇ ਸ਼ੁਰੂਆਤ ਆ। ਸਰਕਾਰ ਇਹ ਨਾ ਸਮਝੇ ਸਮਾਂ ਦੇ ਰਹੇ, ਦੇਖੋ ਗਾਹਾਂ ਕਿਵੇਂ ਵੱਧਦੇ ਹੈ ਚੀਜ਼ਾਂ, ਔਰ ਅਸੀਂ ਨਹੀਂ ਚਾਹੁੰਦੇ ਵੀ ਲੰਮੀ ਲੋਕਾਂ ਨੂੰ ਖੱਜਲ ਖਰਾਬੀ ਹੋਵੇ। ਤਾਂ ਇਸ ਕਰਕੇ 12 ਤੋਂ 4 ਦਾ ਸੱਦਾ ਦਿੱਤਾ ਗਿਆ, ਔਰ ਆਉਣ ਵਾਲੇ ਸਮੇਂ 'ਚ ਕੁਛ ਸੱਦੇ ਸੀ ਜਿਹੜੇ ਰੋਕ ਲਏ ਗਏ, ਆਉਣ ਵਾਲੇ ਸਮੇਂ 'ਚ ਉਹ ਸੱਦੇ ਵੀ ਤੁਹਾਡੇ ਸਾਹਮਣੇ ਆਉਣੇ ਹੈਗੇ ਆ। ਤਾਂ ਇਹ 2 ਸੱਦੇ ਸੀ ਜਿਹੜੇ ਦੋਵਾਂ ਫੋਰਮਾਂ ਵੱਲੋਂ ਜਿਹੜਾ ਵਾ ਸਾਂਝੇ ਰੂਪ ਵਿੱਚ ਅੱਜ ਸ਼ਹੀਦ ਸੁਭਕਰਨ ਸਿੰਘ ਜੀ ਸ਼ਹੀਦੀ 'ਤੇ ਆਪਾਂ ਦੇਣੇ ਸੀ, ਪੂਰੇ ਦੇਸ਼ ਨੂੰ ਦਿੱਤੇ ਆ। ਔਰ ਇੱਕ ਵਿਸ਼ੇਸ਼ ਅਪੀਲ ਜਿਹੜੀ ਅੱਜ ਸੀਗੀ ਵੀ ਪੰਜਾਬ ਦੇ 12 ਤੋਂ 13 ਹਜ਼ਾਰ ਪਿੰਡ ਨੇ, ਤਾਂ ਇਹ ਮੰਗਾਂ ਤਾਂ ਹੀ ਪੂਰੀਆਂ ਹੋ ਸਕਦੀਆਂ ਜੇ ਸਾਡੇ ਪਿੰਡ ਦਾ ਪੂਰਾ ਪਿੰਡ, ਉਹ ਚਾਹੇ ਕਿਸਾਨ ਆ, ਚਾਹੇ ਖੇਤ ਮਜ਼ਦੂਰ ਆ, ਚਾਹੇ ਕੋਈ ਵੀ ਆ, ਮੁਲਾਜ਼ਮ ਹੈ, ਜੋ ਵੀ ਆ, ਸਾਬਕਾ ਪਚੈਤਾ ਅੱਡ ਅੱਡ ਪਾਰਟੀਆਂ ਨੇ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਪਾਰਟੀਬਾਜ਼ੀ ਤੋਂ ਤਾਂ ਹੋ ਜਾਓ, ਧੜੇਬੰਦੀ ਤੋਂ ਤਾਂ ਹੋ ਜਾਓ। ਲੜਾਈ MSP ਗਰੰਟੀ ਕਾਨੂੰਨ ਦੀ ਸਾਡੀ ਨਹੀਂ ਹੈ, ਇਕੱਲਿਆਂ ਦੀ, ਇਹ ਸਾਰੇ ਦੀ ਆ, ਪੰਜਾਬ ਦੀ ਆ, ਦੇਸ਼ ਦੀ ਲੜਾਈ ਆ, ਬਾਕੀ ਮੰਗਾਂ ਨੇ। ਔਰ ਹਰ ਪਿੰਡ ਦੇ ਵਿੱਚੋਂ ਮਤੇ ਪਾਸ ਕਰਕੇ ਫੰਡ ਇਕੱਠਾ ਕਰਕੇ ਹਰੇਕ ਪਿੰਡ ਦੀ ਟਰੈਕਟਰ ਟਰਾਲੀ ਬਾਰਡਰਾਂ 'ਤੇ ਪੁੱਜੇ, ਇਹ ਸਾਡਾ ਕੰਮ ਆ। ਸਰਕਾਰ ਸਿਆਸੀ ਨੁਕਸਾਨ ਸਿਰਾਂ ਤੋਂ ਗਿਣਦੀ ਹੁੰਦੀ ਆ, ਗਿਣਤੀਆਂ ਤੋਂ ਗਿਣਤੀ ਲਾਉਂਦੀ ਹੁੰਦੀ ਆ। ਸੋ ਇਹ ਕੋਟਾ ਵੀ ਅਸੀਂ ਉਹਦਾ ਪੂਰਾ ਕਰ ਦੇਣਾ ਵਾ ਵੀ ਭਾਈ ਦੇਖ ਲਓ ਲੋਕਾਂ ਦਾ ਹੜ ਆ ਗਿਆ, ਔਰ ਉਹ ਹੜ ਗਾਹਾਂ ਹੋਰ ਵੱਡੇ ਅਤੇ ਤਿੱਖੇ ਫੈਸਲੇ ਆਉਣ ਵਾਲੇ ਸਮੇਂ 'ਚ ਅੰਦੋਲਨ 'ਚ ਹੋਣਗੇ। ਔਰ ਅੰਦੋਲਨ ਮੰਗਾਂ ਦੀ ਪੂਰਤੀ ਤੱਕ ਲੜਿਆ ਜਾਊਗਾ। ਧੰਨਵਾਦ ਜੀ ਸਰ। ਸਰ ਅੱਜ PC ਕੀਤੀ ਹੈ ਸੁਨੀਲ ਜਾਖੜ ਨੇ, ਉਹ ਕਹਿੰਦੇ ਅਜੇ ਮਿਸ਼ਰਾ ਟੈਨੀ ਨੂੰ ਟਿਕਟ ਦੇਣ ਦੀ ਤੁਸੀਂ ਗੱਲ ਕੀਤੀ ਹੈ, ਕਿਸਾਨਾਂ ਨੇ ਵਿਰੋਧ ਕਰਨਾ, UP ਜਾ ਕੇ ਕਰੋ ਦੇਖੋ। ਔਰ ਦੂਸਰਾ ਉਹਨੇ ਕਿਹਾ ਕਿ ਮਾਮਲਾ ਪੂਰਾ ਹਾਲੇ ਤੱਕ ਕੋਰਟ ਦੇ ਅੰਡਰ ਆ, ਅਤੇ ਇਸ ਕਰਕੇ ਕੋਈ ਫੈਸਲਾ ਜਿਹੜਾ ਉਹ ਪਹਿਲਾਂ ਵਿਚਾਰਨਾ ਗਲਤ ਹੈ। ਮੈਂ ਦੇਵਾਂ ਦੇਖੋ, ਹਾਂ ਦੇਖੋ, ਇਹ ਉਹ ਬੰਦੇ ਨੇ ਜਿਹੜੇ ਹੁਣ ਜਿਹੜਾ ਕਾਂਗਰਸ ਦਾ ਲੀਡਰ ਮੇਰੇ ਦਿਮਾਗ 'ਚੋਂ ਨਿਕਲ ਗਿਆ, ਭਾਜਪਾ 'ਚ ਆ ਗਿਆ, MP ਦਾ, ਮੱਧ ਪ੍ਰਦੇਸ਼ ਦਾ, ਜਿਹੜਾ ਸਾਬਕਾ ਮੁੱਖ ਮੰਤਰੀ ਕਮਲਨਾਥ, ਠੀਕ ਆ, ਸੁਣ ਲਓ, ਨਹੀਂ ਚਲੋ ਹੁਣ ਤਾਂ ਉੱਧਰ ਗਿਆ ਨਾ, ਠੀਕ ਆ, ਨਹੀਂ ਜੀ, ਠੀਕ ਆ, ਇਹ ਉਹਨਾਂ ਨੂੰ ਕਿੰਨਾ ਕ੍ਰਿਟੀਸਿਜ਼ਮ ਕਰਦੇ ਗਿਆ ਜੀ, ਹੁਣ ਉਹਦੇ ਬਾਰੇ ਚੁੱਪ ਆ। ਮੈਂ ਕਹਿੰਦਾ ਵੀ ਤੁਹਾਡੀ ਭਾਜਪਾ ਦੇਸ਼ ਦੀ ਪਾਰਟੀ ਆ, ਤੁਹਾਡੀ ਪਾਰਟੀ ਦੇ ਵਿੱਚ ਕਿਸਾਨਾਂ ਦੇ ਕਾਤਲ ਨੇ, ਜਿਹਨੂੰ ਦੁਨੀਆ ਜਾਣਦੀ ਆ, ਜੀਨੀਅਸ ਕ੍ਰਾਈਮ ਕੀਤਾ ਉਹਨਾਂ ਨੇ, ਭਲਾ ਥਾਰ ਗੱਡੀ ਕਿਹੜੇ ਮੁਲਕ ਦੇ ਬੰਦੇ। ਸੁਨੀਲ ਜਾਖੜ ਜੀ ਚਾਹਣ ਮੈਂ ਦੋਹਰੇ ਵੀਡੀਓ ਦਿਖਾ ਦੇਣਾ ਉਹਨਾਂ ਨੂੰ, ਕੀ ਮਤਲਬ ਵੀ ਜਿੰਨਾ 'ਤੇ 120B ਦਾ ਪਰਚਾ ਵਾ, ਇਹ FIR 'ਚ ਦਰਜ ਆ, ਉਹਨਾਂ ਤੁਸੀਂ ਟਿਕਟ ਦੇ ਰਹੇ ਹੋ, ਪੂਰੀ ਦੁਨੀਆ ਜਾਣਦੀ ਆ, ਉਹਦਾ ਮੁੰਡੇ ਨੇ ਕਤਲ ਕੀਤਾ, ਸਾਰਾ ਕੁਝ ਆ, ਗੋਲੀਆਂ ਚਲਾਈਆਂ, ਇਹਦਾ ਮਤਲਬ ਆ ਜਿਹੜੀ ਅਸੀਂ ਸਰਦਾਰ ਸ਼੍ਰੀ ਸੁਨੀਲ ਜਾਖੜ ਕੋ ਆਸ ਰੱਖਦੇ ਸੀ ਵੀ ਇੱਕ ਸੱਚਾ ਪੰਜਾਬੀ ਆ,
ਉਹਨੂੰ ਭਾਜਪਾ ਤੋਂ ਅਸਤੀਫਾ ਦੇਣਾ ਚਾਹੀਦਾ ਸੀ ਜੋ ਕੁਝ ਉਹ ਕਰ ਰਹੇ ਨੇ ਜੋ ਸਾਡੇ ਬਾਰਡਰਾਂ 'ਤੇ ਹੋਇਆ। ਭਲਾ ਕੇਂਦਰ ਸਰਕਾਰ ਨੇ ਜੋ ਕੁਝ ਸਾਡੇ ਨਾਲ ਕੀਤਾ ਉਹ ਯੂਪੀ 'ਚ ਕੀਤਾ, ਪੰਜਾਬ 'ਚ ਹੋਇਆ, ਤੁਸੀਂ ਉਹਦਾ ਕੋਈ ਜਵਾਬ ਮੰਗਦੇ ਜੇ ਜਾਂ ਉਹਨਾਂ ਦੀ ਪਾਰਟੀ ਤੋਂ ਅਸਤੀਫਾ ਦਿੰਦੇ ਜੇ? ਇਹ ਭਾਜਪਾ ਨੂੰ ਪ੍ਰੋਟੈਕਟ ਕਰਨ ਵਾਲੀ ਗੱਲ ਆ, ਔਰ ਮੈਂ ਕਹਿੰਦਾ ਵੀ ਇਹ ਬਸ਼ਰਮੀ ਦੀ ਹੱਦ ਟੱਪਣ ਵਾਲੀ ਗੱਲ ਆ ਜੋ ਸੁਨੀਲ ਜਾਖੜ ਜੀ ਕਹਿ ਰਹੇ ਆ। ਦੇਖੋ, ਦੇਸ਼ ਦੀ ਰਾਜਧਾਨੀ ਵਿੱਚ ਜਾਣਾ ਹਰੇਕ ਦਾ ਸੰਵਿਧਾਨਕ ਹੱਕ ਹੈਗਾ ਵਾ, ਠੀਕ ਹੈ ਜੀ, ਔਰ ਇਹ ਹੱਕ ਕੋਈ ਸਾਥੋਂ ਖੋ ਨਹੀਂ ਸਕਦਾ। ਹੁਣ ਸੁਨੀਲ ਜਾਖੜ ਜੀ ਕੋ ਕਮਾਂਡ ਸਾਂਭੀ ਗਈ ਆ ਵੀ ਜਿਹੜੇ ਨਿਸ਼ਾਨਾ ਮੋਦੀ ਸਰਕਾਰ ਹੋ ਰਹੀ ਆ ਉਹ ਅੱਗੇ ਆਉਣ। ਇਹ ਕਮਾਂਡ ਪਹਿਲਾਂ ਇੱਧਰੋਂ ਦੋ ਲੀਡਰ ਹੋਰ ਸੀਗੇ, ਗਰੇਵਾਲ ਸਾਹਿਬ ਹੁੰਦੇ ਸੀ ਪਹਿਲਾਂ, ਔਰ ਇੱਕ ਹੋਰ ਸੀਗੇ, ਮੈਨੂੰ ਨਾਂ ਭੁੱਲ ਗਿਆ ਉਹਨਾਂ ਦਾ, ਹਾਂ ਜੈਨੀ ਜੀ, ਉਹ ਪਹਿਲਾਂ ਸਾਂਭ ਕੇ ਰੱਖੇ। ਹੁਣ ਇਹ ਨਵੇਂ ਆ ਗਏ ਭਾਈ, ਇਹ ਹੁਣ ਇਹ ਸਾਂਭਣਗੇ ਵੀ ਇਹ ਨਵੀਆਂ ਕੰਟਰੋਵਰਸੀਆਂ ਪਾ ਕੇ ਮੋਦੀ ਸਾਹਿਬ ਵੱਲੋਂ ਧਿਆਨ ਕਿੱਦਾਂ ਭੜਕਾਇਆ ਜਾਵੇ। ਔਰ ਜਿਹੜੀ ਅਸੀਂ ਗੱਲ ਕਰਦੇ ਸੀ ਵੀ ਇਹ ਜਿਹੜਾ ਨੈਰੇਟਿਵ ਸਾਡੇ ਖਿਲਾਫ਼ ਸਿਰਜਿਆ ਜਾ ਰਿਹਾ ਵੀ ਇਹ ਖਾਲਿਸਤਾਨੀ ਆ, ਇਹ ਅੰਦੋਲਨ ਇਕੱਲਾ ਪੰਜਾਬ ਦਾ ਵਾ, ਕਈ ਕਹਿੰਦੇ ਇਹ ਅੰਦੋਲਨ ਇਕੱਲਾ ਕਾਂਗਰਸੀਆਂ ਦਾ ਵਾ, ਕੋਈ ਕਹਿੰਦੇ ਭਾਜਪਾ ਵਾਲਿਆਂ ਦਾ ਵਾ। ਹੁਣ ਭਾਜਪਾ ਬਿਆਨ ਕਿਸੇ ਕਿਸਮ ਦੀ ਦੇ ਰਹੀ ਹੈ ਦੇਖ ਲਿਓ, ਤਾਂ ਮੈਨੂੰ ਨਹੀਂ ਲੱਗਦਾ ਉਹਨਾਂ ਦੇ ਬਿਆਨਾਂ ਵਿੱਚ ਕੋਈ ਦਮ ਆ। ਜਿਹੜਾ ਫਿਰਕੂ ਪੱਤਾ ਭਾਜਪਾ ਖੇਡਦੀ ਹੁੰਦੀ ਆ ਉਹੀ ਖੇਡ ਰਹੇ ਨੇ। ਮੇਰੀ ਬੇਨਤੀ ਆ, ਅੱਜ ਸ਼ਹੀਦੀ ਸਮਾਗਮ 'ਚ ਬੈਠੇ ਹਾਂ, ਭਰਾ ਸਾਡਿਆਂ ਦੇ ਪ੍ਰਸਤਾਵ 'ਤੇ ਰਮਾਨ ਨਾਲ ਡਿਸਕਸ ਕਰਾਂਗੇ, ਉਹਨਾਂ ਨਾਲ ਗੱਲ ਕਰਾਂਗੇ, ਹੋਰ ਕੁਐਸਚਨ ਲੈ ਲਈਏ ਅੱਜ ਦੇ ਸੰਬੰਧ ਨਾਲ। ਮੈਂ ਫਿਰ ਕਿਹਾ ਇਹਨਾਂ ਸਵਾਲਾਂ ਦੇ ਜਵਾਬ ਅਗਲੀ ਪੀਸੀ 'ਚ ਦੇ ਲਾਂਗੇ। ਅੱਜ ਸ਼ਹੀਦੀ ਨਾ, ਉਹ ਤਾਂ ਸਰਕਾਰ ਨਾਲ ਸਿੱਧੀ ਟੱਕਰਿਆ, ਠੀਕ ਆ, ਇਹਦੇ ਬਾਰੇ ਅਗਲੇ ਦਿਨਾਂ 'ਚ ਕਰ ਲਾਂਗੇ। ਇੱਕ ਗੱਲ ਇਹ ਸਰ, ਕੋਈ ਕੇਂਦਰ ਵੱਲੋਂ ਮੀਟਿੰਗ ਦਾ ਸਮਾਂ ਹਾਲੇ ਤੱਕ ਮਿਲਿਆ ਜਾਂ ਕੇਂਦਰ ਨੇ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਤੁਹਾਡੇ ਨਾਲ? ਨਹੀਂ, ਮੇਰੇ ਨਾਲ ਸਾਡੇ ਨਾਲ ਕੋਈ ਗੱਲ ਨਹੀਂ ਹੈ ਜੀ ਕਿਸੇ ਤਰ੍ਹਾਂ ਦੀ ਵੀ। ਮੈਂ ਕਹਿੰਦਾ ਗੱਲਬਾਤ ਕਰਨ ਵਾਦੀ ਬਜਾਏ ਸਰਕਾਰ ਲਈ ਸਭ ਤੋਂ ਵਧੀਆ ਤਰੀਕਾ ਇਹ ਹੁੰਦਾ ਹੈ ਕਿ ਅਰਜਨ ਮੁੰਡੇ ਜੀ ਰੋਜ਼ ਤੀਜੇ ਕੁ ਦਿਨ ਇਹ ਬਿਆਨ ਦੇ ਦਿੰਦੇ ਨੇ ਵੀ ਇਹ ਬਾਤਚੀਤ ਕੇ ਲਈ ਹਮ ਤਿਆਰ ਹੈ, ਬਾਤਚੀਤ ਸੇ ਹੀ ਮਸਲੇ ਕਾ ਹੱਲ ਹੋਗਾ। ਅਤੇ ਅਸੀਂ ਕਿਸਾਨ ਕਦੋਂ ਇਹ ਕਹਿੰਦੇ ਹਾਂ ਕਿ ਬਾਤਚੀਤ ਤੋਂ ਅਸੀਂ ਭੱਜਦੇ ਹਾਂ, ਗੱਲਬਾਤ ਲਈ ਅਸੀਂ ਵੀ ਤਿਆਰ ਹੈ, ਕੋਈ ਦਿੱਕਤ ਨਹੀਂ ਹੈ, ਲੇਕਿਨ ਸਿੱਧੀ ਨੀਅਤ ਨਾਲ ਮਸਲੇ ਦਾ ਹੱਲ ਕਰਨ ਵਾਲੇ ਪਾਸੇ ਨੂੰ ਤੁਰੇ ਸਕਦੇ। ਔਰ ਚਿੱਠੀ ਭੇਜਣਾ, ਅੱਜ ਜਦੋਂ ਚਿੱਠੀ ਆਏਗੀ ਉਦੋਂ ਮੰਨਾਂਗੇ, ਨਹੀਂ ਤਾਂ ਸਾਰੀਆਂ ਬਿਆਨਬਾਜ਼ੀ ਹੈ। 14 ਮਾਰਚ ਨੂੰ SKM ਵੱਲੋਂ ਵੀ ਇਹ ਐਲਾਨ ਕੀਤਾ ਗਿਆ, 14 ਮਾਰਚ ਨੂੰ ਕਹਿੰਦੇ ਆਪਾਂ ਇਹ ਦਿੱਲੀ ਜਾਣਗੇ, ਕਹਿੰਦੇ ਅਸੀਂ ਵੰਡ ਭੰਨਣੀ ਹੈ ਕਿ ਜਿਹੜਾ ਰੋਕਿਆ ਗਿਆ ਸਾਡੇ ਕਿਸਾਨਾਂ ਨੂੰ, ਕਹਿੰਦੇ ਮੋਦੀ ਸਾਹਿਬ ਕਹਿੰਦੇ ਨੇ, ਕੇਂਦਰ ਕਹਿੰਦੇ ਕਿ ਅਸੀਂ ਪੈਰ ਨਹੀਂ ਧਰਨ ਦੇਣਾ, ਕਹਿੰਦੇ ਅਸੀਂ ਉੱਥੇ ਜਾਵਾਂਗੇ, ਤੁਸੀਂ ਸਮਰਥਨ ਕਰ ਦਿਓ। ਦੇਖੋ ਮੈਂ ਬੇਨਤੀ ਇਹ ਫਿਰ ਕਰਾਂ ਸਾਹਮਣੇ, ਸਵਾਲ ਇਹ ਹੈ ਕਿ ਹਰ ਇੱਕ ਵੀਰ ਨੂੰ ਅੰਦੋਲਨ ਕਰਨ ਦਾ ਰਾਈਟ ਹੈ, ਕਿਹਨੇ ਕਿਸ ਨੇ ਕਿਸ ਤਰੀਕੇ ਨਾਲ ਕਰਨਾ ਹੈ, ਕਿਹਨੇ ਕਿਸ ਤਰੀਕੇ ਨਾਲ ਕਰਨਾ ਹੈ, ਇਹ ਠੀਕ ਹੈ, ਉਹ ਆਪਦਾ ਕਰ ਰਹੇ ਨੇ, ਬਹੁਤ ਵਧੀਆ ਕਰ ਰਹੇ ਨੇ, ਅਸੀਂ ਉਹਨੂੰ ਮਤਲਬ ਉਹਦਾ ਧੰਨਵਾਦ ਕਰਾਂਗੇ ਜੇ ਉੱਥੇ ਜਾ ਕੇ ਕਰਦੇ ਆ ਤਾਂ ਕੁਛ। ਦੋ ਚੀਜ਼ਾਂ ਦਾ ਜ਼ਿਕਰ ਹੋਇਆ, ਪਹਿਲਾਂ ਤਾਂ ਤੁਹਾਡਾ ਕਹਿੰਦੇ ਜਦੋਂ ਉੱਥੋਂ ਵਾਪਸ ਆਏ ਆ ਤੁਹਾਡੇ ਬਿਆਨ ਦਾ, ਦੂਸਰਾ ਲਾਲ ਕਿਲੇ ਵਾਲੇ ਕਹਿੰਦੇ ਚੀਜ਼ ਦੇ ਲਈ ਇੱਕ ਤਰੀਕੇ ਨਾਲ ਮਾਫੀ ਮੰਗਣਾ ਜਾਂ ਅਪੋਲੋਜਾਈਜ਼ ਕਰਨ ਵਾਲੀ ਗੱਲ ਹੈ, ਤੁਹਾਨੂੰ ਲੱਗਦਾ ਕਿ ਦੋਨੇ ਚੀਜ਼ਾਂ ਗਲਤ ਸੀਗੀਆਂ? ਕਿਹੜੀਆਂ ਜਿਹੜੀਆਂ? ਤੂੰ ਇਹਦਾ ਮਤਲਬ ਤੂੰ ਜਿਹੜੀ ਗੱਲ ਨੂੰ ਅਸੀਂ ਕਹਿਣਾ ਨਹੀਂ ਚਾਹੁੰਦੇ ਹਜੇ,
ਤੂੰ ਸਾਡੇ ਕੋਲੋਂ ਗੱਲ ਪੁੱਛਣਾ ਚਾਹੁੰਦਾ ਜੀ ਮੈਂ ਜਿਹੜੀ ਇੱਕ ਚਿੱਠੀ ਜਿਹੜੀ ਡੱਲੇਵਾਲ ਸਾਹਿਬ ਪਬਲਿਕ ਪਲੇਟਫਾਰਮ ਤੇ ਆ ਚੁੱਕੀ ਹੈ ਕੋਈ ਮੇਰੀ ਤੁਹਾਡੀ ਚਿੱਠੀ ਨਹੀਂ ਉਹ ਫੇਸਬੁੱਕ ਸੋਸ਼ਲ ਮੀਡੀਆ ਤੇ ਪਾਈ ਗਈ ਹੈ ਸਵਾਲ ਪਤਾ ਕੀ ਹੈ ਮੈਂ ਐਕਸਪਲੇਨ ਪਹਿਲੀ ਤਾਂ ਗੱਲ ਹੈ ਕਿ ਅਸੀਂ ਸ਼ੁਭਕਰਨ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨੇ ਮਸ਼ਰੂਫ ਸੀਗੇ ਸਾਰੇ ਹੀ ਜੀ ਇਕੱਲੇ ਇੱਕ ਨਹੀਂ ਮੈਂ ਨਹੀਂ ਇਕੱਲੇ ਸਾਰੇ ਅਸੀਂ ਉਹਦੇ ਕਰਕੇ ਉਹਨੂੰ ਇੱਕ ਸ਼ਬਦ ਉਹਨੂੰ ਅਸੀਂ ਪੜ੍ਹਨਾ ਹੈ ਇੱਕ ਸ਼ਬਦ ਨੂੰ ਉਹਦੇ ਨੂੰ ਅਸੀਂ ਵਾਚਣਾ ਹੈ ਅਤੇ ਵਾਚ ਕੇ ਜਵਾਬ ਵੀ ਤੁਹਾਡੇ ਸਾਹਮਣੇ ਦੇ ਦਿਆਂਗੇ ਚਿੱਠੀ ਮਿਲ ਚੁੱਕੀ ਹੈ ਤੁਹਾਨੂੰ ਮੇਰੇ ਕੋਲ ਚਿੱਠੀ ਨਹੀਂ ਹੈ ਜੀ ਚਿੱਠੀ ਮਿਲ ਚੁੱਕੀ ਹੈ ਜੀ ਚਿੱਠੀ ਪੜ੍ਹੀ ਹੈ ਉਹਦੇ ਵਿੱਚ ਰਿਵਿਊ ਕੀਤਾ ਗਿਆ ਦਿੱਲੀ ਵਾਲੇ ਅੰਦੋਲਨ ਦਾ ਕਿ ਉੱਥੇ ਆ ਲਾਲ ਕਿਲੇ ਵਾਲੀ ਘਟਨਾ ਹੋਈ ਉੱਥੇ ਫਲਾਨੇ ਹੋਈ ਭੰਦੇਰ ਨੇ ਕੀਤਾ ਹੁਣ ਲੋੜ ਅਸੀਂ ਵੀ ਰਿਵਿਊ ਕਰ ਸਕਦੇ ਹਾਂ ਅਸੀਂ ਵੀ ਉਹਦੇ 'ਚ 100 ਨੁਕਸ ਕੱਢ ਸਕਦੇ ਹਾਂ ਵੀ ਉੱਥੇ ਗੁਪਤ ਚਿੱਠੀਆਂ ਲਿਖੀਆਂ ਗਈਆਂ ਗੁਪਤ ਤੌਰ 'ਤੇ ਸਰਕਾਰ ਦਾ ਗੱਲਾਂ ਇਹ ਹੁਣ ਟਾਈਮ ਨਹੀਂ ਹੁਣ ਟਾਈਮ ਹੈਗਾ ਇੱਕਜੁੱਟ ਹੋ ਕੇ ਮੋਦੀ ਸਰਕਾਰ ਦੇ ਖਿਲਾਫ਼ ਜਿਹੜੀਆਂ ਇਹ 12 ਮੰਗਾਂ ਅੰਦੋਲਨ ਹੈਗੀਆਂ ਨੇ ਇਹਨਾਂ ਦੇ ਖਿਲਾਫ਼ ਇੱਕਜੁੱਟ ਹੋ ਕੇ ਲੜਨ ਦੀ ਲੋੜ ਹੈ ਰਿਵਿਊ ਕਰਨ ਦਾ ਅੰਦੋਲਨਾਂ ਦਾ ਟਾਈਮ ਨਹੀਂ ਹੁਣ ਜਿਹੜਾ ਹੁਣ ਟਾਈਮ ਦਾ ਰਿਵਿਊ ਕਰਦਾ ਇਹਦਾ ਮਤਲਬ ਕੰਟਰੋਵਰਸੀ ਛੇੜਦਾ ਇੱਕ ਹਿਸਾਬ ਨਾਲ ਉਹ ਬੀਜੇਪੀ ਦੇ ਪੱਖ 'ਚ ਭੁਗਤਣ ਵਾਲੀ ਗੱਲ ਹੈ ਜਿਹੜੀ ਸ਼ਬਦਾਵਲੀ ਇਸਤੇਮਾਲ ਚਿੱਠੀ ਦੇ ਵਿੱਚ ਜਿਹੜੀ ਡੱਲੇਵਾਲ ਸਾਹਿਬ ਨੂੰ ਲੈ ਕੇ ਜਾਂ ਭੰਦੇਰ ਸਾਹਿਬ ਨੂੰ ਲੈ ਕੇ ਉਹੀ ਤਾਂ ਉਹਨਾਂ ਨੇ ਕਹਿ ਦਿੱਤੀ ਗੱਲ ਹੁਣ